ਜਿਹੜੇ ਨਵੇਂ ਲੋਕ ਹੋਣਗੇ ਉਹਨਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਹੋਣਾ ਕਈ ਵਾਰੀ ਕੋਈ ਪਹਿਲੇ ਵਾਰੀ ਵੀ ਮਿਲਿਆ ਆਇਆ ਹੋਣਾ ਵੀ ਉਹ ਪੜ੍ਹਦੀ ਸ਼ੀ ਇਜ਼ ਰਨਿੰਗ ਫॉर ਅ ਕਾਉਂਸਲਰ ਫॉर ਦ ਸਿਟੀ ਸੋ ਉਹਨਾਂ ਦੇ ਨਾਲ ਤਜਰਬਾ ਕਿਸ ਤਰ੍ਹਾਂ ਦਾ ਕਿਉਂਕਿ ਬੱਚੇ ਵੀ ਹੋਣਗੇ ਬਜ਼ੁਰਗ ਵੀ ਹੋਣਗੇ ਉਹਨਾਂ ਦੇ ਵਿੱਚ ਹੁਣ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ they'll be often discussing transportation within the city ਸਾਡੇ ਕੁੜੀਆਂ ਸਾਡੀ ਬੱਸਾਂ ਨਹੀਂ ਚੱਲਦੀਆਂ things like that younger people are talking a lot more about infrastructure within the city for the next generation, which is big on my platform. So ਸਾਰਿਆਂ ਦੇ ਲਈ ਆਪਣੇ ਆਪਣੇ ਇਸ਼ੂਸ ਜਿਹੜੇ ਨੇ ਵੱਡੇ ਨੇ ਪਰ ਤੁਸੀਂ ਇੰਨੇ ਸਾਲਾਂ ਦੇ ਵਿੱਚ ਕੀ ਸੋਚਿਆ ਕਿ ਹੁਣ ਮੈਨੂੰ ਜਾਣਾ ਚਾਹੀਦਾ ਇਹੀ ਰਾਈਟ ਟਾਈਮ ਆ In my opinion, all of these three things are very tightly interconnected. So the better we work on all three of them, the better it is for everybody. ਜਿਹੜੇ ਲੋਕ ਨੇ ਉਹਨਾਂ ਨੇ ਦੇਖਣਾ ਕਿ ਕੌਣ ਸਟਰੋਂਗ ਕੈਂਡੀਡੇਟ ਹੈਗਾ ਮੈਂ ਕਿੱਧਰਲੇ ਪਾਸੇ ਵੋਟ ਕਰਾਂ ਕਿਹਨੂੰ ਐਕਸਪੀਰੀਅੰਸ ਜ਼ਿਆਦਾ ਹੈਗਾ why people trust you Fraser River Community Crematorium Society, our own ਸਾਡੀ ਆਪਣੀ community ਦੀ ਹੈਗੀ ਆ crematorium ਐਬਸਫ ਦੇ ਵਿੱਚ So I'm the vice president there, 3-term past president of the business association. I'm on the hospice. I've been with the Punjabi school. I'm newly appointed to the King Haven Treatment Facility Board. So lots of leadership positions, and in most of those, I've been able to affect change. ਐਬਸਫ ਦੇ ਵਿੱਚ ਅਜੇ ਵੀ ਉਹ ਚੀਜ਼ਾਂ ਘੱਟ ਹੈਗੀਆਂ ਨੇ ਜਿਹੜੀਆਂ ਚੀਜ਼ਾਂ ਲੋਅਰ ਮੇਨਲੈਂਡ ਦੇ ਵਿੱਚ ਹੈਗੀਆਂ ਜਿਵੇਂ ਮੈਂ ਕਿਹਾ ਕਿ ਕਨੈਕਟੀਵਿਟੀ ਦੀ ਬਹੁਤ ਘਾਟ ਹੈਗੀ ਆ ਚਾਹੇ ਫਿਰ ਉਹ ਪ੍ਰੋਵਿੰਸ਼ੀਅਲ ਇਸ਼ੂ ਹੈਗਾ ਟਰਾਂਸਪੋਰਟੇਸ਼ਨ ਦਾ ਪਰ ਮਿਊਨਿਸਪੈਲਿਟੀ ਦਾ ਵੀ ਉਨਾ ਹੀ ਹੱਥ ਹੁੰਦਾ It's a learning curve as well, right? Like the first time you put in a request for a permit, that would be very different than the 100th time you put in the request for a permit. ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਇਲੈਕਸ਼ਨਸ ਦੇ ਬਾਰੇ ਮਿਊਨਿਸਪਲ ਇਲੈਕਸ਼ਨਸ ਆ ਰਹੀਆਂ ਨੇ ਅਸੀਂ ਦੇਖ ਰਹੇ ਹਾਂ ਕਿ ਸਰੀ ਦੇ ਵਿੱਚ ਅਸੀਂ ਮੇਅਰ ਦੇ ਕੈਂਡੀਡੇਟ ਵੀ ਦੇਖੇ ਨੇ ਉਹਨਾਂ ਦੀ ਸਲੇਟਸ ਨੂੰ ਵੀ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਹੋ ਰਹੀ ਹੈ ਪਰ ਐਬਸਫੋਰਡ ਦੇ ਵਿੱਚ ਵੀ ਇਲੈਕਸ਼ਨਸ ਨੇ ਇਕੱਲੀ ਸਰੀ ਦੇ ਵਿੱਚ ਨਹੀਂ ਐਬਸਫੋਰਡ ਦੇ ਵਿੱਚ ਮੇਅਰ ਦੇ ਕੈਂਡੀਡੇਟ ਕੌਣ ਹੋਣਗੇ ਸਲੇਟ ਕਿਹੜੀ ਹੋਏਗੀ ਪਰ ਨਾਲ-ਨਾਲ ਇੰਡੀਪੈਂਡੈਂਟ ਕੈਂਡੀਡੇਟ ਵੀ ਸਾਹਮਣੇ ਆ ਰਹੇ ਨੇ ਇੰਡੀਪੈਂਡੈਂਟ ਕੈਂਡੀਡੇਟ ਦੇ ਵਿੱਚੋਂ ਇੱਕ ਚਿਹਰਾ ਉੱਭਰ ਕੇ ਸਾਹਮਣੇ ਆ ਰਿਹਾ ਭਾਰਤੀ ਸੰਧੂ ਦਾ ਤੁਸੀਂ ਨਾਮ ਬਖੂਬੀ ਸੁਣਿਆ ਹੋਣਾ ਪਿਛਲੇ 2 ਮਹੀਨਿਆਂ ਤੋਂ ਕੈਂਪੇਨ ਵੀ ਚੱਲ ਰਹੀ ਹੈਗੀ ਹੈ ਪਰ ਇੰਡੀਪੈਂਡੈਂਟਲੀ ਰਨ ਕਰਨ ਦੇ ਲਈ ਇਹਨਾਂ ਨੇ ਸੋਚਿਆ ਕਿਉਂ ਸੋਚਿਆ ਇਸ ਬਾਰੇ ਵੀ ਗੱਲਬਾਤ ਕਰਾਂਗੇ ਪਰ ਇਹਨਾਂ ਦੇ ਤਜਰਬੇ ਦੀ ਗੱਲ ਕਰੀਏ ਕਿਉਂਕਿ ਹਮੇਸ਼ਾ ਜਦੋਂ ਇਲੈਕਸ਼ਨਸ ਦੀ ਗੱਲ ਆਉਂਦੀ ਹੈ ਅਸੀਂ ਸੋਚਦੇ ਹਾਂ ਕਿ ਜਿਹੜਾ ਕੈਂਡੀਡੇਟ ਹੈ ਉਹਦੇ ਕੋਲ ਤਜਰਬਾ ਕਿੰਨਾ ਉਹ ਕਮਿਊਨਿਟੀ ਨੂੰ ਕਿੰਨਾ ਜਾਣਦੇ ਨੇ ਤੇ ਇਹ ਕਮਿਊਨਿਟੀ ਨੂੰ ਪਾਖੂਬੀ ਜਾਣਦੇ ਨੇ ਕਿਉਂਕਿ ਜੇ ਇਹਨਾਂ ਦੇ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਬਿਜ਼ਨਸ ਡਿਵੈਲਪਮੈਂਟ ਸਪੈਸ਼ਲਿਸਟ ਨੇ ਫਾਈਨੈਂਸ਼ੀਅਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਤੇ ਕਮਿਊਨਿਟੀ ਐਡਵੋਕੇਟ ਵੀ ਨੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਹ ਚੋਣਾਂ ਦੇ ਵਿੱਚ ਨੇ ਇਲੈਕਸ਼ਨ ਕਿਉਂ ਰਨ ਕਰ ਰਹੇ ਨੇ ਕਿਹੜੀ ਸਟ੍ਰੈਟਜੀ ਹੋਏਗੀ ਕਿਸ ਤਰ੍ਹਾਂ ਦੇ ਨਾਲ ਐਬਸਫੋਰਡ ਨੂੰ ਤਰੱਕੀ ਦੀ ਰਾਹ ਦੇ ਉੱਤੇ ਲੈ ਕੇ ਜਾਣਗੇ ਆਓ ਗੱਲ ਕਰਦੇ ਹਾਂ ਭਾਰਤੀ ਸੰਧੂ ਦੇ ਨਾਲ ਭਾਰਤੀ ਵੈਲਕਮ Thank you very much for having me. Thank you for coming in. First of all, 2 ਮਹੀਨੇ ਹੋ ਗਿਆ ਇਲੈਕਸ਼ਨ ਜਿਹੜੀ ਤੁਸੀਂ ਸਟਾਰਟ ਕੀਤੀ ਨੂੰ ਕੈਂਪੇਨ ਚੱਲਦੀ ਨੂੰ ਕਿਵੇਂ ਚੱਲ ਰਹੀ ਹੈ ਬਹੁਤ ਵਧੀਆ ਜੀ every day is something new, meeting a lot of different new people. ਨਵੇਂ ਲੋਕਾਂ ਦੇ ਨਾਲ ਨਵੇਂ ਆਈਡੀਆਜ਼ ਮਿਲਦੇ ਆ ਸਾਨੂੰ so lots to think about and lots of progression we can make. ਅੱਛਾ ਬਹੁਤ ਜਿਹੜੇ ਨਵੇਂ ਲੋਕ ਹੋਣਗੇ ਉਹਨਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਹੋਣਾ ਕਈ ਵਾਰੀ ਕੋਈ ਪਹਿਲੇ ਵਾਰੀ ਵੀ ਮਿਲਿਆ ਆਇਆ ਹੋਣਾ ਵੀ ਉਹ ਪੜ੍ਹਦੀ ਸ਼ੀ ਇਜ਼ ਰਨਿੰਗ ਫॉर ਅ ਕਾਉਂਸਲਰ ਫॉर ਦ ਸਿਟੀ ਸੋ ਉਹਨਾਂ ਦੇ ਨਾਲ ਤਜਰਬਾ ਕਿਸ ਤਰ੍ਹਾਂ ਦਾ ਕਿਉਂਕਿ ਬੱਚੇ ਵੀ ਹੋਣਗੇ ਬਜ਼ੁਰਗ ਵੀ ਹੋਣਗੇ ਉਹਨਾਂ ਦੇ ਵਿੱਚ ਉਹਨਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਕਿਹੜੀ ਗੱਲਾਂ ਉਹ ਸਾਂਝੀਆਂ ਕਰਦੇ ਨੇ ਤੁਹਾਡੇ ਨਾਲ Everybody has something different to say and I love it, a sense of community. So ਹੁਣ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ they'll be often discussing transportation within the city. ਸਾਡੇ ਕੁੜੀਆਂ ਸਾਡੀ ਬੱਸਾਂ ਨਹੀਂ ਚੱਲਦੀਆਂ things like that. Younger people are talking a lot more about infrastructure within the city for the next generation, which is big on my platform that I'm running on. So the sports fields, there's no fields available to play soccer, or I met with the soccer association very recently. Same thing for baseball, same thing for other sports and activities for the next generation. So it really depends.
every different generation has a different set of ideas of how they think that the city could move forward in a better way. बढ़ती ਜਦੋਂ ਅਸੀਂ ਸਿਟੀ ਦੀ ਗੱਲ ਕਰਦੇ ਹਾਂ ਹਰ ਕਿਸੇ ਦੇ ਲਈ ਆਪਣਾ ਇਸ਼ੂ ਵੱਡਾ ਇਸ਼ੂ ਆ ਜਿਵੇਂ ਤੁਸੀਂ ਗੱਲ ਕੀਤੀ ਕਿ ਬਜ਼ੁਰਗ ਕਹਿੰਦੇ ਆ ਕਿ ਟਰਾਂਸਪੋਰਟੇਸ਼ਨ ਆ ਉਹਨਾਂ ਦੇ ਲਈ ਉਹੀ ਵੱਡਾ ਇਸ਼ੂ ਆ ਯੰਗ ਪਰਸਨ ਕਹਿੰਦੇ ਆ ਕਿ ਸਪੋਰਟਸ ਨਹੀਂ ਹੈਗੀ ਜਾਂ ਕੋਈ ਯੂਨੀਵਰਸਿਟੀ ਹੈ ਪਰ ਉਹ ਫਿਰ ਵੀ ਲੋਅਰ ਮੈਨਲੈਂਡ ਦੇ ਵਿੱਚ ਆਉਣਾ ਚਾਹੁੰਦੇ ਨੇ ਟਰਾਂਸਪੋਰਟੇਸ਼ਨ ਬਹੁਤ ਲੋਕ ਐਬਸਫ ਜਾਂਦੇ ਨੇ ਕੰਸਟਰਕਸ਼ਨ ਦੇ ਕੰਮ ਦੇ ਲਈ ਜਾਂਦੇ ਨੇ ਫਿਰ ਫ੍ਰੀਵੇ ਨਹੀਂ ਹੈਗਾ ਸਟਕ ਹੋ ਜਾਂਦੇ ਆ ਤੁਸੀਂ ਸੋ ਸਾਰਿਆਂ ਦੇ ਲਈ ਆਪਣੇ ਆਪਣੇ ਇਸ਼ੂਜ਼ ਜਿਹੜੇ ਨੇ ਵੱਡੇ ਨੇ ਪਰ ਤੁਸੀਂ ਇੰਨੇ ਸਾਲਾਂ ਦੇ ਵਿੱਚ ਕੀ ਸੋਚਿਆ ਕਿ ਹੁਣ ਮੈਨੂੰ ਜਾਣਾ ਚਾਹੀਦਾ ਇਹੀ ਰਾਈਟ ਟਾਈਮ ਆ ਕਿ ਮੈਂ ਸਿਟੀ ਦੀ ਪੋਲਿਟਿਕਸ ਦੇ ਵਿੱਚ ਜਾਵਾਂ ਤੇ ਮੈਂ ਇੱਥੇ ਇੱਥੇ ਜਾ ਕੇ ਚੇਂਜਸ ਕਰ ਸਕਦੀ ਹਾਂ So my top 3 priorities are business development, livability for families in Abbotsford, especially younger families are moving further east. So Vancouver to Surrey, Surrey to Abbotsford further east, and the development of the next generation. In my opinion, all of these 3 things are very tightly interconnected. So the better we work on all 3 of them, the better it is for everybody. ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਹਾ ਕਿ ਸਾਰੀਆਂ ਇੰਟਰ ਰਿਲੇਟਡ ਹੈਗੀਆਂ ਨੇ ਪਰ ਹੁਣ ਤੁਸੀਂ ਆਪ ਹੀ ਕਿਹਾ ਕਿ ਈਸਟ ਦੇ ਵੱਲ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ ਤੁਹਾਨੂੰ ਨਹੀਂ ਲੱਗਦਾ ਕਿ ਸਾਰੇ ਕਿਤੇ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਬਿਕਾਜ਼ ਹੁਣ ਜਦੋਂ ਅਸੀਂ ਹਾਊਸਿੰਗ ਦਾ ਇਸ਼ੂ ਦੇਖਦੇ ਹਾਂ ਉਹ ਫੈਡਰਲ ਲੈਵਲ ਦੇ ਉੱਤੇ ਵੀ ਮਿਊਨਿਸਪਲ ਲੈਵਲ ਦੇ ਉੱਤੇ ਵੀ ਤੇ ਫਿਰ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਵੀ ਸਾਰੀਆਂ ਤਿੰਨੇ ਗਵਰਨਮੈਂਟਸ ਇੰਟਰਕਨੈਕਟਡ ਕਰਕੇ ਇਹ ਚੀਜ਼ਾਂ ਸੋਲਵ ਕਰ ਸਕਦੀਆਂ ਨੇ ਪਰ ਤੁਹਾਨੂੰ ਕੀ ਲੱਗਦਾ ਕਿ ਡਿਵੈਲਪਮੈਂਟ ਅਜੇ ਵੀ ਘੱਟ ਹੋ ਰਹੀ ਹੈ ਕੀ ਕੀਤਾ ਜਾ ਸਕਦਾ ਕਿ ਡਿਵੈਲਪਮੈਂਟ ਵੀ ਹੋਵੇ ਤੇ ਅਫੋਰਡੇਬਿਲਟੀ ਦੀ ਇਸ਼ੂ ਵੀ ਹੈ ਜਿਹੜੀ ਉਹ ਸੋਲਵ ਕੀਤੀ ਜਾਵੇ ਹਾਂਜੀ ਮੈਂ ਕਹਿੰਦੀ ਸੀ ਕਿ ਇਹ ਮੂਵਮੈਂਟ ਹੋ ਰਹੀ ਹੈ east ਵਾਲੇ development is not necessarily the same as the movement of the people. So what I've noticed is that majority of the people in Abbotsford, we do want development. We do want to push our city forward. ਹੁਣ ਜਿਹੜੀ ਤਰੱਕੀਆਂ ਸਾਡੇ ਸ਼ਹਿਰ ਦੀ ਹੋ ਗਏ ਹੈਗੇ ਨੇ in the last 10 to 15 years ਅਸੀਂ ਕਦੀ ਸੋਚ ਵੀ ਨਹੀਂ ਸਕਦੇ ਸੀ ਹੁਣ ਜਿਹੜੀ ਸਾਡੀ ਹਸਪਤਾਲ ਹੈਗੀ ਆ ਕੈਂਸਰ ਸੈਂਟਰ ਦੇ ਨਾਲ ਮੈਨੂੰ ਪਤਾ ਹਸਪਤਾਲ ਇਟਸ ਅ ਪ੍ਰੋਵਿੰਸ਼ੀਅਲ ਇਸ਼ੂ ਪਰ ਇਹ ਅਸੀਂ ਗੱਲ ਕੀਤੀ ਆ ਸਾਡੇ ਲੀਡਰਸ ਦੇ ਨਾਲ at that time they're able to advocate for us what we need. It's also based on the population. So ਹੁਣ ਜਦੋਂ ਮੇਰੀ ਮੰਮੀ ਬਿਮਾਰ ਸੀ ਕੈਂਸਰ ਦੇ ਨਾਲ ਅਸੀਂ ਐਬਸਫੋਰਡ ਤੋਂ ਸਰੀ ਰੋਜ਼ ਆਉਂਦੇ ਹੁੰਦੇ ਸੀ ਕੀਮੋਥੈਰੇਪੀ ਵਾਸਤੇ ਆਉਂਦੇ ਠੀਕ ਸੀਗੇ ਜਾਂਦੇ she was not feeling good ਪਰ ਹੁਣ ਕਿਸੇ ਹੋਰ ਫੈਮਿਲੀ ਨੂੰ ਉਦਾਂ ਸਫਰ ਨਹੀਂ ਕਰਨਾ ਪੈਣਾ ਕਿਉਂਕਿ ਸਾਡੇ ਐਬਸਫੋਰਡ 'ਚ ਹੁਣ ਉਹ ਸੇਮ ਕੈਂਸਰ ਫੈਸਿਲਿਟੀ ਹੈਗੀ ਆ ਸਾਡੀ ਯੂਨੀਵਰਸਿਟੀ ਹੈਗੀ ਆ 에ਅਰਪੋਰਟ ਹੈਗੀ ਆ we can international airport you can go anywhere right so a lot of the developments that the city's seen in the last 15 years are amazing we never thought we'd have those but because of the work of the past councils and past MLAs and past MPs we have all of these positive changes and positive moves forward. So in my opinion, I want to be able to participate and push it even further. ਅੱਛਾ ਵਰਤੀ there are many slates even ਮੇਅਰ ਦੀ ਵੀ ਆਪਣੀ ਸਲੇਟ ਹੈਗੀ ਹੈ ਜਿਹੜੇ ਹੁਣ ਮੇਅਰ ਕੰਮ ਕਰ ਰਹੇ ਆ ਤੁਸੀਂ ਕਿਹਾ ਕਿ ਬੜਾ ਵਧੀਆ ਉਹ ਕੰਮ ਕਰ ਰਹੇ ਆ ਚਾਹੇ ਉਹ ਅੱਗਾਂ ਨੂੰ ਲੈ ਕੇ ਆ ਚਾਹੇ ਉਹ ਡਿਵੈਲਪਮੈਂਟ ਨੂੰ ਲੈ ਕੇ ਆ ਚਲੋ ਉਹ ਆਪਣਾ ਕੰਮ ਕਰ ਰਹੇ ਹੈਗੇ ਪਰ why don't you think ਕਿ ਮੈਨੂੰ ਸਲੇਟ ਦੇ ਨਾਲ ਜਾਣਾ ਚਾਹੀਦਾ why you think ਕਿ independently ਰਨ ਕਰਨਾ ਚਾਹੀਦਾ So Abbotsford ਦੇ ਵਿੱਚ ਕੱਲੇ 8 seats ਹੈਗੇ ਨੇ for city council and then there's the mayor's seat which is the ninth and most the biggest leadership in that but ਮੈਨੂੰ ਨਹੀਂ ਲੱਗਦਾ ਕਿ ਮੈਨੂੰ slate ਦੇ ਨਾਲ participate ਕਰਨੀ ਚਾਹੀਦੀ because I want to be an independent voice I want to be easily approachable I want to be able to reflect what people are saying to me on a council table ਅੱਛਾ ਵਰਤੀ ਤੁਸੀਂ ਇੰਡੀਪੈਂਡੈਂਟਲੀ ਰਨ ਕਰ ਰਹੇ ਹੈਗੇ ਆ ਕਿਉਂਕਿ ਸਲੇਟ ਦੇ ਵਿੱਚ ਕਈ ਵਾਰੀ ਬਾਉਂਡਰੀਜ਼ ਵੀ ਹੁੰਦੀਆਂ ਤੁਹਾਨੂੰ ਕਿਉਂਕਿ ਉਹਨਾਂ ਦਾ ਆਪਣਾ ਏਜੰਡਾ ਹੁੰਦਾ ਤੁਸੀਂ ਆਪਣਾ ਏਜੰਡਾ ਐਡ ਕਰ ਸਕਦੇ ਆ ਤੁਹਾਨੂੰ ਪਤਾ ਕਿ ਅਸੀਂ ਲੋਕਾਂ ਦੇ ਨਾਲ ਮਿਲਦੇ ਆ ਉਹਨਾਂ ਦੇ ਇਹ ਇਸ਼ੂਸ ਆ ਮੈਂ ਇਹਦੇ ਤੇ ਵੀ ਕੰਮ ਕਰ ਸਕਦੀ ਆ ਜਾਂ ਮੈਂ ਸਟਾਰਟ ਇੱਥੋਂ ਕਰ ਸਕਦੀ ਆ ਸੋ ਇਹ ਪ੍ਰਾਇੋਰਟੀਜ਼ ਜਿਹੜੀਆਂ ਅਲੱਗ-ਅਲੱਗ ਹੋ ਸਕਦੀਆਂ ਨੇ ਪਰ ਹੁਣ ਜਿਹੜੇ ਲੋਕ ਨੇ ਉਹਨਾਂ ਨੇ ਦੇਖਣਾ ਕਿ ਕੌਣ ਸਟਰੋਂਗ ਕੈਂਡੀਡੇਟ ਹੈਗਾ ਮੈਂ ਕਿੱਧਰਲੇ ਪਾਸੇ ਵੋਟ ਕਰਾਂ ਕਿਹਨੂੰ ਐਕਸਪੀਰੀਅੰਸ ਜ਼ਿਆਦਾ ਹੈਗਾ ਸੋ ਵਾਈ ਪੀਪਲ ਟਰਸਟ ਯੂ So I've held a lot of leadership positions before whether it's the Fraser Valley Indo-Canadian Business Association, Fraser River Community Crematorium Society, our own study apni community the Hegia Crematorium, Abbotsford de vich. So I'm the vice president there, 3-term past president of the Business Association. I'm on the hospice. I've been with the Smash Punjabi School. I'm newly appointed to the King Haven Treatment Facility Board. So lots of leadership positions. And in most of those, I've been able to affect change. Like I've been able to bring something to the table to leave the association that I was with better than it was when I got there, I feel anyway. So this wouldn't be my first experience in a leadership role, but it's most definitely the most broad and it would be the most important for me.
going forward. ਵਲੰਟੀਅਰ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਕਮਿਊਨਿਟੀ ਦੇ ਵਿੱਚ ਤੇ ਤੁਸੀਂ ਹਮੇਸ਼ਾ ਕਮਿਊਨਿਟੀ ਦੇ ਵਿੱਚ ਵਲੰਟੀਅਰ ਵੀ ਕੰਮ ਕੀਤਾ ਹੈਗਾ ਆ ਤੁਸੀਂ ਐਜ਼ ਅ ਯੰਗ ਕਿਡ ਜਦੋਂ ਤੁਹਾਡੇ ਫਾਦਰ ਤੁਹਾਨੂੰ ਇਨਸਪਾਇਰ ਕਰਦੇ ਹੁੰਦੇ ਸੀ ਤੇ ਉਦੋਂ ਤੁਸੀਂ ਸ਼ੁਰੂ ਕੀਤਾ ਕੀ ਲੱਗਿਆ ਕਿ ਕਮਿਊਨਿਟੀ ਦੇ ਲਈ ਵੀ ਕੰਮ ਕਰਨਾ ਚਾਹੀਦਾ ਕਿਉਂਕਿ ਸਪੈਸ਼ਲੀ ਯੰਗ ਜਨਰੇਸ਼ਨ ਉਹਨਾਂ ਦੇ ਆਪਣੇ ਗੋਲ ਹੀ ਬਹੁਤ ਹੁੰਦੇ ਨੇ ਜਾਂ ਉਹ ਕਹਿੰਦੇ ਕਿ ਨਹੀਂ ਅਸੀਂ ਆਪਣੀ ਲਾਈਫ ਦੇ ਵਿੱਚ ਹੀ ਇੰਨਾ ਬਿਜ਼ੀ ਹਾਂ ਬਟ ਤੁਸੀਂ ਆਪਣਾ ਕੰਮ ਵੀ ਕੀਤਾ ਪੜ੍ਹਾਈ ਵੀ ਕੀਤੀ ਤੇ ਨਾਲ ਨਾਲ ਤੁਸੀਂ ਵਲੰਟੀਅਰ ਕੰਮ ਵੀ ਕੀਤਾ ਹਾਂਜੀ you can only do so much for yourself right ਹੁਣ ਇਸ ਸ਼ਹਿਰ ਦੇ ਵਿੱਚ ਮੈਂ 30 ਸਾਲ ਤੋਂ ਨਿਵਾਸੀ ਹਾਂ I'm going to stay here I'm not going anywhere ਤਾਂ ਮੈਂ ਚਾਹੁੰਦੀ ਹਾਂ ਕਿ ਜਿਹੜੀ ਤਰੱਕੀਆਂ ਹੋ ਚੁੱਕੀਆਂ ਅੱਜ ਤੱਕ I want to move them forward so the next generation that's coming we want to leave something positive for them as well we want to be able to elevate them as well we want our city to do very well ਬਿਲਕੁਲ ਤੇ ਸੋ ਜਦੋਂ ਤੁਸੀਂ ਹੁਣ ਐਬਸਫ ਦੀ ਗੱਲ ਕਰਦੇ ਆ ਐਬਸਫ ਦੇ ਵਿੱਚ ਅਜੇ ਵੀ ਉਹ ਚੀਜ਼ਾਂ ਘੱਟ ਹੈਗੀਆਂ ਨੇ ਜਿਹੜੀਆਂ ਚੀਜ਼ਾਂ ਲੋਅਰ ਮੇਨਲੈਂਡ ਦੇ ਵਿੱਚ ਹੈਗੀਆਂ ਜਿਵੇਂ ਮੈਂ ਕਿਹਾ ਕਿ ਕਨੈਕਟੀਵਿਟੀ ਦੀ ਬਹੁਤ ਘਾਟ ਹੈਗੀ ਆ ਚਾਹੇ ਫਿਰ ਉਹ ਪ੍ਰੋਵਿੰਸ਼ੀਅਲ ਇਸ਼ੂ ਹੈਗਾ ਟਰਾਂਸਪੋਰਟੇਸ਼ਨ ਦਾ ਪਰ ਮਿਊਨਿਸਪੈਲਿਟੀ ਦਾ ਵੀ ਉਨਾ ਹੀ ਹੱਥ ਹੁੰਦਾ ਕਿ ਟਰਾਂਸਪੋਰਟੇਸ਼ਨ ਦਾ ਬਹੁਤ ਵੱਡਾ ਚਾਹੇ ਉਹ ਤੁਸੀਂ ਟ੍ਰੇਨ ਦੀ ਗੱਲ ਹੋਵੇ ਚਾਹੇ ਉਹ ਲਾਈਟ ਟ੍ਰੇਲ ਦੀ ਗੱਲ ਹੋਵੇ ਚਾਹੇ ਬੱਸਿਸ ਦੀ ਗੱਲ ਹੋਵੇ ਤੇ ਚਾਹੇ ਉਹ ਫ੍ਰੀਵੇ ਦੀ ਗੱਲ ਹੋਵੇ ਸਾਰੀ ਗੱਲ ਜਿਹੜੀ ਆ ਉਹ ਇੱਕ ਦੂਜੇ ਦੇ ਨਾਲ ਇੰਟਰ ਰਿਲੇਟਡ ਕਰਕੇ ਜਿਹੜੀ ਉਹ ਅੱਗੇ ਨਹੀਂ ਵੱਧ ਸਕਦੀ ਤੁਹਾਨੂੰ ਕੀ ਲੱਗਦਾ ਉਹ ਚੀਜ਼ਾਂ ਦੇ ਉੱਤੇ ਸ਼ੁਰੂਆਤ ਕਿੱਥੋਂ ਹੋਣੀ ਚਾਹੀਦੀ ਹੈ ਇਨੀਸ਼ੀਏਟਿਵ ਕਿੱਥੋਂ ਹੋਣਾ ਚਾਹੀਦਾ I think there's advocacy definitely advocacy from the municipal level up provincial and federal I mean I feel like a lot of those issues are provincial issues but the advocacy and the working together community engagement in a lot of those discussions I think those are key pieces ਬਿਲਕੁਲ ਕਿਉਂਕਿ ਬਹੁਤ ਸਾਰੇ ਇਸ਼ੂਜ਼ ਨੇ ਜਿਵੇਂ ਅਸੀਂ ਗੱਲ ਕੀਤੀ ਹੈ ਕਿ ਸਾਰੇ ਪ੍ਰੋਵਿੰਸ਼ੀਅਲ ਹੈਗੇ ਨੇ ਪਰ ਮਿਊਨਿਸਪਲ ਚ ਜਿਵੇਂ ਹੁਣ ਜੇ ਹਸਪੀਟਲ ਦੀ ਗੱਲ ਕਰ ਲਈਏ ਹਸਪੀਟਲ ਤੇ ਹੈਗਾ ਆ ਪਰ ਫਿਰ ਵੀ ਬਹੁਤ ਸਾਰੇ ਲੋਕਾਂ ਨੂੰ ਫਿਰ ਉੱਥੇ ਸਮੱਸਿਆ ਆਉਂਦੀ ਹੈ ਉੱਥੇ ਜਾਣ ਦੀ ਸਮੱਸਿਆ ਆਉਂਦੀ ਹੈ ਫਿਰ ਉੱਥੇ ਗਰਾਊਂਡ ਹੋਣਾ ਪਰਮਿਟ ਦੇਣੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿਟੀ ਦਾ ਕੰਮ ਹੈਗਾ ਸਿਟੀ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਆ ਹੁਣ ਸਿਟੀ ਦੇ ਕੰਮਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਟਰਾਂਸਪੇਰੈਂਸੀ ਕਿੰਨੀ ਹੈ ਕਿਉਂਕਿ ਹਮੇਸ਼ਾ ਸਰੀ ਦੇ ਵਿੱਚ ਅਸੀਂ ਇਸ਼ੂ ਦੇਖੀਦਾ ਕਿ ਟਰਾਂਸਪੇਰੈਂਸੀ ਘੱਟ ਹੈਗੀ ਹੈ ਬਹੁਤ ਸਾਰੇ ਲੋਕ ਕਹਿੰਦੇ ਕਿ ਸਿਟੀ ਦੇ ਵਿੱਚ ਜਿਹੜਾ ਆ ਉਹ ਕੰਮ ਜਿਹੜਾ ਉਹ ਫਰਸਟ ਕਮ ਫਰਸਟ ਸਰਵ ਨਹੀਂ ਹੁੰਦਾ ਤੁਹਾਨੂੰ ਕੀ ਲੱਗਦਾ ਐਬਸਫ ਦੇ ਵਿੱਚ ਇਦਾਂ ਦੀ ਇਸ਼ੂਸ ਹੈਗੇ I haven't experienced that myself but I'm not a developer I'm not a builder I'm a financial planner simple in my office ਨਹੀਂ ਮੈਂ ਤਾਂ ਨਹੀਂ ਕੰਪਲੇਂਟ ਕੀਤੀ ਕਿਸੇ ਦੇ ਬਾਰੇ but I have heard ਹੁਣ ਜਦੋਂ ਤੁਸੀਂ ਲੋਕਾਂ ਨੂੰ ਮਿਲਦੇ ਆ ਕੋਈ ਤੁਹਾਨੂੰ ਕੰਪਲੇਂਟ ਕਰਦਾ ਕਿ ਇਦਾਂ ਦੇ ਇਸ਼ੂਸ ਆ ਰਹੇ ਨੇ of course they do yeah I've not experienced any of that myself but I've heard from lots of other people but I mean sometimes ਲੋਕਾਂ ਨੂੰ it's a learning curve as well right like the first time you put in a request for a permit that would be very different than the 100th time you put in the request for a permit so I mean there's definitely learning curves along the way but for myself my regular work is Monday to Friday 9 to 5 so I've not experienced any of that ਤੁਸੀਂ ਕਿਹਾ ਕਿ ਮੇਰਾ ਰੈਗੂਲਰ 9 to 5 ਵਰਕ ਹੈਗਾ ਹੁਣ ਤੁਸੀਂ ਆਪਣੇ ਟਾਈਮ ਦੇ ਵਿੱਚੋਂ ਜਿਹੜਾ ਤੁਹਾਡਾ ਟਾਈਮ ਹੈ ਜੇ ਤੁਹਾਨੂੰ ਸਿਟੀ ਦੇ ਲੋਕ ਚੁਣਦੇ ਹੈਗੇ ਆ ਤੁਹਾਨੂੰ ਇਲੈਕਟ ਕਰਦੇ ਆ ਤਾਂ ਉਸ ਤੋਂ ਬਾਅਦ ਹਾਊ ਯੂ ਮੈਨੇਜ ਯੋਰਸੈਲਫ ਬਿਕਾਜ਼ ਤੁਸੀਂ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਹੈਗੇ ਆ ਫਾਈਨੈਂਸ਼ੀਅਲ ਦੇ ਵਿੱਚ ਵੀ ਕੰਮ ਕਰਦੇ ਹੈਗੇ ਡਿਪਾਰਟਮੈਂਟਸ ਦੇ ਵਿੱਚ ਤੇ ਨਾਲ ਨਾਲ ਲੋਕਾਂ ਦੇ ਵੀ ਕੰਮ ਕਰਦੇ ਹੈਗੇ ਸੋ ਹਾਊ ਯੂ ਗੋਣਾ ਮੈਨੇਜ yeah it's a time management thing schedule management ਹੁਣ ਜੇ if you need to take 2 hours to do something here then you can add it on to a different day that's something that I think is one of my strongest skills is managing my time well ਅੱਛਾ ਭਰਤੀ ਜਦੋਂ ਅਸੀਂ ਕਹਿੰਦੇ ਆ ਕਿ ਇਲੈਕਸ਼ਨ ਦੇ ਵਿੱਚ ਜਾਣਾ ਹੈ ਪੋਲੀਟੀਕਲ ਤੁਸੀਂ ਪੋਲਿਟਿਕਸ ਦੇ ਵਿੱਚ ਜਾਣਾ ਹੈਗਾ ਐਂਡ ਦੈਨ ਜਦੋਂ ਤੁਸੀਂ ਪਹਿਲਾਂ ਥਿੰਕ ਕੀਤਾ ਕਿ ਨਹੀਂ ਨਾਓ ਇਟਸ ਅ ਟਾਈਮ I'm gonna run for the councillor so family ਦਾ ਕੀ ਰਿਐਕਸ਼ਨ ਸੀ ਤੇ ਕਿਉਂ ਸੋਚਿਆ ਕਿ ਮੈਨੂੰ ਹੁਣ ਆ ਟਾਈਮ ਆ 2022 ਦੀਆਂ ਇਲੈਕਸ਼ਨਸ ਦੇ ਵਿੱਚ ਹੀ ਮੈਂ ਰਨ ਕਰਨਾ so everybody is very very supportive I'm getting a lot of positive feedback from my family one of my biggest things was my day-to-day work is very steady it's very set right I'm not building as much anymore I'm managing the practice that I do have I mean you're always building a practice that never goes away but I feel very confident that in my day-to-day work I have a very good grasp of what's happening there and I'm able to manage the time on both sides with if I were to be elected to manage the commitments of being on city council and the commitments of my day-to-day work as well ਬਿਲਕੁਲ ਤੇ ਨਾਲ ਨਾਲ ਹੁਣ ਕਿਹਾ ਕਿ ਯੰਗ ਜਨਰੇਸ਼ਨ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਤੁਸੀਂ ਕੀ ਤੁਸੀਂ ਸਟ੍ਰੈਟਜੀ ਲੈ ਕੇ ਆਓਗੇ ਕਿ ਯੰਗ ਜਨਰੇਸ਼ਨ ਜਿਹੜੀ ਸਟਿਕ ਰਵੇ ਐਬਸਫ ਦੇ ਨਾਲ ਤਾਂ ਕਿ ਉੱਥੇ ਵੀ ਡਿਵੈਲਪਮੈਂਟਸ ਜ਼ਿਆਦਾ ਹੋਣ ਉੱਥੇ ਵੀ ਜਿਹੜਾ ਹੈ ਬਹੁਤ ਲੋਕ ਜਿਹੜੇ ਨੇ ਵਾਪਸ ਐਬਸਫ ਨੂੰ ਜਾਣ ਇਹ ਨਾ ਹੋਵੇ ਕਿ ਲੋਕ ਕਹਿਣ ਕਿ ਅਸੀਂ ਲੋਅਰ ਮੈਨਲੈਂਡ ਨੂੰ ਜਾਣਾ ਅਸੀਂ ਇੱਧਰ ਯੂਨੀਵਰਸਿਟੀਆਂ ਜਿਹੜੀਆਂ ਉੱਥੇ ਕਿਹੜੇ ਚੇਂਜਸ
ਤੁਸੀਂ ਲੈ ਕੇ ਆਓਗੇ ਕਿ ਇਹ ਮੇਰੀ ਬੁੱਕ ਦੇ ਵਿੱਚ ਹੈਗਾ ਕਿ ਮੈਂ ਯੰਗ ਜਨਰੇਸ਼ਨ ਨੂੰ ਕਹੂੰਗੀ ਕਿ ਹਾਂ ਇਹ ਚੀਜ਼ਾਂ ਹੋ ਸਕਦੀਆਂ ਨੇ, ਇਹ ਇੰਪਲੀਮੈਂਟ ਹੋਊਗਾ ਤਾਂ ਅਸੀਂ ਇੱਥੇ ਐਬਸਫ ਦੇ ਵਿੱਚ ਹੀ ਬਹੁਤ ਅੱਗੇ ਵਧ ਸਕਦੇ ਹਾਂ? So what I've seen in the past is a lot of young, like new voters, young generation, they're very attracted to younger candidates, right? I've seen it. So they're people who've never voted before, they saw a new young candidate, they're engaging. That's somebody, he looks like them, talks like them, walks like them. They can relate to that person. They feel comfortable. If we have an issue, we have a concern, we can go speak to that person, right? So what my strategy is in engaging the next generation is the same thing with an education piece. Right? Like I did not care about anything related to politics till I was about 25, right? And then a candidate that was running when I was around that age approached me, and then I had to educate myself really quickly. Like, what are we looking for in a city councillor? What qualities should that candidate have? Why should I be voting for that person? So these are things to educate the next generation. Maybe they're from a family that is not so involved in politics, right? But like the next generation would potentially have that interest. So I think education is a key piece, engagement, helping them to understand why they should be worried about who's in city council and who's not. Those are definitely key pieces. That's a big issue as well ਕਿ ਲੋਕ ਸੋਚਦੇ ਨਹੀਂ ਹੈਗੇ ਕਿ ਕੀ ਹੋਣਾ ਚਾਹੀਦਾ ਹੈ, ਕਿਉਂ ਅਸੀਂ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਾ, ਬਿਕਾਜ਼ ਅਸੀਂ ਦੇਖਦੇ ਹਾਂ ਕਿ ਚਾਹੇ ਉਹ ਫੈਡਰਲ ਨੇ ਚਾਹੇ ਪ੍ਰੋਵਿੰਸ਼ੀਅਲ ਇਲੈਕਸ਼ਨਸ ਹੁੰਦੀਆਂ ਨੇ ਉਹਦੇ ਵਿੱਚ ਵੋਟ ਕਰਨ ਦੇ ਲਈ ਵੀ ਲੋਕ ਘੱਟ ਨਿਕਲਦੇ, ਐਜੂਕੇਟ ਕਰਨਾ ਉਹਨਾਂ ਨੂੰ ਦੂਰ ਦੀ ਗੱਲ, ਉਹ ਦੂਰ ਦੀ ਗੱਲ ਕਿ ਅਸੀਂ ਪਹਿਲਾਂ ਉਹਨਾਂ ਨੂੰ ਇਹ ਕਹੀਏ ਕਿ ਚਾਹੋ ਵੋਟ ਤਾਂ ਕਰਕੇ ਆਓ, ਦੈਨ ਵਿਲ ਸੀ ਕਿ ਜੇ ਤੁਹਾਨੂੰ ਇਹ ਕੈਂਡੀਡੇਟ ਵਧੀਆ ਲੱਗਦਾ ਹੈ, ਇਹਦਾ ਪਲੇਟਫਾਰਮ ਵਧੀਆ ਲੱਗਦਾ ਹੈ, ਇਹਦਾ ਤੁਹਾਨੂੰ ਲੱਗਦਾ ਹੈ ਕਿ ਹਾਂ ਇਹ ਕਹਿ ਰਹੇ ਆ ਕਿ ਆ ਕੰਮ ਕਰਾਂਗੇ, ਇਹ ਨਹੀਂ ਕਿ ਜੇ ਤੁਸੀਂ ਕਿਹਾ ਕਿ ਹਾਂ ਮੈਂ ਆਹ 3 ਚੀਜ਼ਾਂ ਕਰੂੰਗੀ ਤਾਂ ਪਹਿਲੇ ਦਿਨ ਹੀ ਜਦੋਂ ਤੁਸੀਂ ਇਲੈਕਟ ਹੋਣਾ ਉਦੋਂ ਹੀ ਕਰ ਦੇਣੀ ਹੈ। ਯੂ ਵਿਲ ਨੀਡ ਟਾਈਮ, ਤੁਸੀਂ ਵੀ ਆਪਣਾ ਸਾਰਾ ਦੇਖਣਾ ਇਨਵਾਇਰਨਮੈਂਟ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦੇ ਨਾਲ ਸਿਟੀ 'ਚ ਕੰਮ ਹੁੰਦਾ, ਸਿਟੀ ਹਾਲ ਦੇ ਵਿੱਚ ਕੰਮ ਹੁੰਦਾ, ਐਂਡ ਦੈਨ ਤੁਸੀਂ ਉਹਨੂੰ ਫਿਰ ਟੇਬਲ ਕਰਨਾ ਚੀਜ਼ਾਂ ਨੂੰ, ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਹੋਣਗੀਆਂ। ਸੋ ਤੁਹਾਨੂੰ ਕੀ ਲੱਗਦਾ ਇਹ ਚੀਜ਼ਾਂ ਦੇ ਲਈ ਵੀ ਚਾਹੇ ਸਾਡੀ ਐਲਡਰ ਜਨਰੇਸ਼ਨ ਹੈ ਚਾਹੇ ਯੰਗ ਜਨਰੇਸ਼ਨ ਹੈ, ਇਹਨਾਂ ਨੂੰ ਬਹੁਤ ਐਡੂਕੇਟ ਕਰਨ ਦੀ ਲੋੜ ਹੈਗੀ ਹੈ ਕਿ ਅਸੀਂ ਵੋਟ ਪ੍ਰੋਸੈਸ ਦੇ ਵਿੱਚ ਜ਼ਰੂਰ ਜਾਈਏ? I think so, definitely. Definitely. There should be a full voter, or as much as voter turnout as possible. It's been historically quite low, especially in civic elections. But I'm hoping that with the buzz, and there are a few younger candidates this time in Abbotsford. I can't speak for any other municipalities, but in Abbotsford there are a few younger candidates. So I think that that'll definitely change the landscape for a lot of the next generation of voters. ਸੋ ਤੁਸੀਂ ਜਦੋਂ ਪਲੇਟਫਾਰਮ ਸੈੱਟ ਕਰ ਰਹੇ ਸੀ ਕਿ ਆਹ ਮੇਰੀਆਂ 3 ਚੀਜ਼ਾਂ ਨੇ, ਇਹਨਾਂ 'ਤੇ ਮੈਂ ਡੈਫੀਨੇਟਲੀ ਕੰਮ ਕਰਨਾ, ਹੋਰ ਚੀਜ਼ਾਂ ਵੀ ਆਉਂਦੀਆਂ ਰਹਿੰਦੀਆਂ ਲੌਂਗ ਵੇ, ਜਦੋਂ ਤੁਸੀਂ ਆਓਗੇ ਤਾਂ ਕਹੋਗੇ ਨਹੀਂ ਇਹਦੇ ਨਾਲ ਆਹ ਵੀ ਚੀਜ਼ ਪ੍ਰਾਇੋਰਟੀ 'ਤੇ ਹੋਣੀ ਚਾਹੀਦੀ ਹੈ, ਇਹ ਵੀ ਹੋਣੀ ਚਾਹੀਦੀ ਹੈ। ਆਹ 3 ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਆਪਣੇ ਪਲੇਟਫਾਰਮ 'ਤੇ ਲੈ ਕੇ ਆਉਣ ਦੇ ਲਈ ਕਿੰਨਾ ਕੁ ਸੋਚਿਆ ਕਿ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ? So for me, these are things that have been coming up again and again and again, right? ਹੁਣ ਸਾਰੇ complain ਕਰਦੇ ਸੀ ਕਿ Abbotsford ਦੇ ਵਿੱਚ shopping ਦੀ ਕੋਈ ਕੁਛ ਹੈ ਨਹੀਂ, we want to go to Metrotown or we want to go to Guildford, so that's fine. So now on High Street ਸਾਡੀ ਬਣੀ ਹੈਗੀ ਆ, right? Like if people like it, don't like it, like there's, for example, we're ladies, there's a Sephora, right? Like you can easily go there and get the things stuff, that you like to have from there. But you know, that's a form of development, that's a form of business development, right? So now people are shopping there instead of leaving the city and leaving our area and going shopping elsewhere. They're spending time and money in our city. So now the more things we have like that for entertainment, for shopping, for other types of businesses, then the more convenient it gets to stay in Abbotsford. You don't have to leave for anything. ਬਿਲਕੁਲ ਨਾ, small businesses ਨੂੰ ਕਿੰਨਾ ਕੁ ਸਪੋਰਟ ਹੁੰਦੀ ਹੈ, small businesses ਜ਼ਿਆਦਾ grow ਕਰਦੇ ਆ। ਅਦਰਵਾਈਜ਼ ਜੇ ਤੁਸੀਂ ਹੋਰ ਸਿਟੀਜ਼ ਦੇ ਵੱਲ ਜਾਂਦੇ ਆ ਤਾਂ ਸਾਰਾ ਬਿਜ਼ਨਸ ਉੱਧਰ ਚੱਲ ਜਾਂਦਾ ਹੈ। ਜਾਣਾ ਚਾਹੀਦਾ, ਸਾਰਾ ਕੁਝ ਇੰਟਰਕਨੈਕਟਡ ਹੋਣਾ ਚਾਹੀਦਾ, ਪਰ ਜਿੱਥੇ ਤੁਸੀਂ ਰਹਿੰਦੇ ਆ ਉੱਥੇ ਦੀ ਡਿਵੈਲਪਮੈਂਟ ਜਿਹੜੀ ਆ ਜ਼ਿਆਦਾ ਹੋਣੀ ਚਾਹੀਦੀ ਹੈ। ਪਰ ਡਿਵੈਲਪਮੈਂਟ ਦੇ ਨਾਲ ਤੁਸੀਂ ਕਿਹਾ ਕਿ ਹਸਪੀਟਲ ਬਣ ਰਿਹਾ ਹੈਗਾ, 에ਅਰਪੋਰਟ ਤੁਸੀਂ ਦੇਖ ਸਕਦੇ ਹੈਗੇ ਆ। ਸੋ ਡਿਵੈਲਪਮੈਂਟ ਹੋ ਰਹੀ ਹੈ, ਗ੍ਰੈਜੂਅਲੀ ਡਿਵੈਲਪਮੈਂਟ ਜਿਹੜੀ ਹੋ ਰਹੀ ਹੈ, ਪਰ ਨਾਲ ਨਾਲ ਹੜ੍ਹ ਆ ਰਹੇ ਨੇ, ਵੈਨਿਸ਼ ਵੀ ਹੋ ਰਹੀਆਂ ਨੇ ਚੀਜ਼ਾਂ, ਅੱਗਾਂ ਲੱਗ ਰਹੀਆਂ ਨੇ। ਸੋ ਉੱਧਰ ਉਹ ਚੀਜ਼ਾਂ, ਉੱਧਰ ਵੀ ਕੰਮ ਕਰਨ ਵਾਲਾ ਹੈ। ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਹਾਡਾ ਕੀ ਪਰਸਪੈਕਟਿਵ ਹੈ? So these are very complex issues. Like ਜਿਹੜੇ ਸਾਡੇ fires ਹੈਗੇ ਸੀਗੇ last year, the flooding was horrible losses in our city. These are going to take time to recover from, most definitely, and it's going to take on all 3 levels of government and the community as a whole to rally together, work together to move forward and move past those, and hopefully work towards, not if it happens again, when they happen again, how we can learn better from this experience. And that was one thing our current mayor, who has
announced that he won't be running again. When it came to the flooding and when it came to his management of that, second to none. He did an amazing job. ਅਸੀਂ ਪ੍ਰੈਸ ਕਾਨਫਰੰਸਸ ਵੀ ਦੇਖੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਸਿਆਟਲ ਦੇ ਵਿੱਚ ਗਵਰਨਰ ਦੇ ਨਾਲ ਗੱਲ ਕੀਤੀ, ਕਿਸ ਤਰ੍ਹਾਂ ਦੇ ਨਾਲ ਮੈਨੇਜ ਕੀਤੀ ਸਿਚੁਏਸ਼ਨ। ਅਜੇ ਵੀ ਲੋਕ ਸਟਿਲ ਉਸ ਸਿਚੁਏਸ਼ਨ ਚੋਂ ਨਿਕਲ ਨਹੀਂ ਪਾਏ ਹੈਗੇ। ਅਜੇ ਵੀ ਲੋੜ ਹੈਗੀ ਹੈ, ਚਾਹੇ ਮਿਊਨਿਸਪਲ ਲੈਵਲ ਦੀ, ਪ੍ਰੋਵਿੰਸ਼ੀਅਲ ਲੈਵਲ ਦੀ, ਲੋੜ ਹੈਗੀ ਆ ਉਹਨਾਂ ਨੂੰ ਸੁਣਨ ਦੀ, ਕਿਉਂਕਿ ਅਜੇ ਤੱਕ ਅਸੀਂ ਦੇਖਦੇ ਹਾਂ ਕਿ ਬਲੂਬੇਰੀ ਫਾਰਮ ਜਿਹੜੇ ਡੈਡ ਹੋ ਗਏ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਫਾਰਮਰਸ ਨੂੰ ਸਪੋਰਟ ਦੀ ਜਿਹੜੀ ਲੋੜ ਹੈਗੀ ਹੈ, ਚਾਹੇ ਲੋਕਲ ਲੈਵਲ ਦੇ ਉੱਤੇ, ਚਾਹੇ ਵੱਡੇ ਲੈਵਲ ਦੇ ਉੱਤੇ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਅਸੀਂ ਪੈਂਡੈਮਿਕ ਤੋਂ ਨਿਕਲੇ, ਪੈਂਡੈਮਿਕ ਤੋਂ ਨਿਕਲ ਕੇ ਅੱਗਾਂ ਲੱਗੀਆਂ, ਫਿਰ ਹੜ੍ਹ ਆਏ, ਹੜ੍ਹ ਤੱਕ ਬਹੁਤ ਜ਼ਿਆਦਾ ਹਜੇ ਤੱਕ ਇੰਪੈਕਟ ਹੈਗਾ ਉਹਦਾ। I have to ask you, does that mean floods? Yes. Okay. Yes. Floods ਜਿਹੜੇ ਨੇ ਉਹ ਆ ਰਹੇ ਨੇ, ਉਹਦੇ ਨਾਲ ਬਹੁਤ ਰਿਕਵਰੀ ਔਖੀ ਹੈ। ਚਾਹੇ ਹੁਣ ਗੈਸ ਪ੍ਰਾਈਸਿਸ ਵੱਧ ਰਹੀਆਂ ਨੇ, ਸੋ ਸਾਰੀ ਰਿਕਵਰੀ, ਇਕਨੋਮਿਕ ਰਿਕਵਰੀ, ਚਾਹੇ ਉਹ ਸਿਟੀ ਲੈਵਲ ਦੇ ਉੱਤੇ ਆ, ਚਾਹੇ ਉਹ ਫੈਡਰਲ ਲੈਵਲ ਦੇ ਉੱਤੇ ਆ, ਇਹ ਚੀਜ਼ਾਂ ਜਿਹੜੀਆਂ ਰਿਕਵਰੀ ਜਿਹੜੀ ਆ ਉਹ ਔਖੀ ਹੋਣੀ ਆਉਣ ਵਾਲੇ ਸਮੇਂ ਦੇ ਵਿੱਚ। ਤੁਹਾਡਾ ਕੀ ਹੈ ਕਿ ਪਰਸਪੈਕਟਿਵ ਕਿ ਕਿਸ ਤਰ੍ਹਾਂ ਦੀ, ਕਿਉਂਕਿ ਤੁਸੀਂ ਫਾਈਨੈਂਸ਼ੀਅਲ ਡਿਵੈਲਪਮੈਂਟ ਦੇ ਵਿੱਚ ਵੀ ਕੰਮ ਕਰਦੇ ਹੈਗੇ ਆ, ਕਿਸ ਤਰ੍ਹਾਂ ਦੇ ਨਾਲ ਜਿਹੜੀ ਐਬਸਫ ਅੱਗੇ ਜਾ ਸਕਦਾ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਰਿਕਵਰੀ ਹੋ ਵੀ ਪਾਊਗੀ? Absolutely. I have no doubt. It'll be time consuming, it'll be a long road out, but the development will happen, the recovery will happen, and I have absolutely no doubts about that. So ਅੱਜ ਦੇ ਟਾਈਮ ਦੇ ਵਿੱਚ ਲੋਕ ਅਜੇ ਪਰੇਸ਼ਾਨ ਹੈਗੇ। ਤੁਹਾਨੂੰ ਕੀ ਲੱਗਦਾ ਹੋਰ ਕਿੰਨੇ ਕੁ ਸਾਲ ਲੱਗ ਸਕਦੇ ਨੇ ਕਿ ਸਾਰੀਆਂ ਚੀਜ਼ਾਂ ਫਿਰ ਬੈਕ ਟੂ ਨਾਰਮਲ ਆਉਣ? ਕਿਉਂਕਿ ਇਹ ਨਹੀਂ ਕਿ ਹੜ੍ਹ, ਜਿਵੇਂ ਫਲੱਡ ਦੀ ਗੱਲ ਕੀਤੀ, ਹੜ੍ਹਾਂ ਦੀ ਗੱਲ ਕੀਤੀ, ਉਹ ਇੱਕ ਵਾਰ ਆਏ ਹੈਗੇ ਆ, ਉਹ ਦੁਬਾਰਾ ਵੀ ਆ ਸਕਦੇ ਨੇ। ਉਹਨਾਂ ਨੂੰ ਰੋਕਣ ਦੇ ਲਈ ਵੀ ਕੋਈ ਸਟ੍ਰੈਟਜੀ ਹੋ ਸਕਦੀ ਹੈ? I think on a multi-government level, definitely that's something to consider. Yeah, at this time I don't have an answer for you. But definitely that's something to consider going forward. So ਸਾਰੀਆਂ ਚੀਜ਼ਾਂ ਨੂੰ ਇੱਕ ਟੇਬਲ ਦੇ ਉੱਤੇ ਰੱਖ ਕੇ ਸੋਚਣ ਦੀ ਲੋੜ ਹੈਗੀ ਹੈ ਕਿ ਕੀ ਕੀਤਾ ਹੋਣਾ ਚਾਹੀਦਾ, ਪਰ ਇੱਕ ਆਵਾਜ਼ ਹੋਣੀ ਚਾਹੀਦੀ ਹੈ, ਇੱਕ ਵੌਇਸ ਹੋਣੀ ਚਾਹੀਦੀ ਹੈ ਜਿਹੜੀ ਕਮਿਊਨਿਟੀ ਦੇ ਵਿੱਚ ਹੋਣੀ ਚਾਹੀਦੀ ਹੈ। ਐਜ਼ ਅ ਵੂਮਨ ਤੁਸੀਂ ਅੱਗੇ ਆਏ ਹੈਗੇ ਆ, ਤੁਸੀਂ ਬੋਰਨ ਬ੍ਰੌਟ ਅਪ ਇੱਥੇ ਹੈਗੇ ਨੇ, ਤੁਹਾਨੂੰ ਪਤਾ ਕਿ ਇੱਕ ਸਟਰੋਂਗ ਵੌਇਸ ਜਿਹੜੀ ਹੈ ਵਿਮਨ ਦੀ ਵੀ ਹੋ ਸਕਦੀ ਹੈ, ਪਰ ਸਮਟਾਈਮਸ ਵਿਮਨਸ ਨੂੰ ਕੰਪੀਟ ਜਿਹੜਾ ਆ ਉਹ ਮੈਨਸ ਦੇ ਨਾਲ, ਜਿਵੇਂ ਅਸੀਂ ਕਹਿੰਦੇ ਹਾਂ ਕਿ ਕੀਤਾ ਜਾਂਦਾ ਹੈ। ਤੁਹਾਨੂੰ ਕਦੇ ਇਦਾਂ ਦਾ ਐਕਸਪੀਰੀਅੰਸ ਹੋਇਆ ਜਾਂ ਅੱਗੇ ਜਾ ਕੇ ਤੁਹਾਨੂੰ ਲੱਗਦਾ ਹੈ ਕਿ ਪੋਲਿਟਿਕਸ ਦੇ ਵਿੱਚ ਵੀ ਇਦਾਂ ਹੋ ਸਕਦਾ ਹੈ? ਹੁਣ ਜਿਹੜੀ ਇੰਡਸਟਰੀ 'ਚ ਮੈਂ ਕੰਮ ਕਰਦੀ ਹਾਂ, ਇਟਸ ਵੈਰੀ ਮੇਲ ਡੋਮੀਨੇਟਡ। ਆਈ ਥਿੰਕ ਲੈਸ ਦੈਨ 10% ਸਾਡੇ ਕੰਪਨੀਜ਼ ਦੇ ਵਿੱਚ ਫੀਮੇਲ ਐਡਵਾਈਜ਼ਰਸ ਹੈਗੇ ਨੇ। So I don't feel that way, but it's because the qualifications are the same, right? We work the same, our qualifications are the same. I have no doubt that that's an issue in many, many, many industries across the board. I've not experienced that in a work setting. I don't anticipate to experience that in a political setting in the city of Abbotsford, because I don't feel that way. I don't feel that that's currently an issue, right? I might be completely off base. I don't feel like it's currently an issue, no. ਹੋਣਾ ਵੀ ਨਹੀਂ ਚਾਹੀਦਾ। ਸਾਰੇ ਕਿਤੇ ਇਕੁਐਲਿਟੀ ਤੇ ਇਕੁਇਟੀ ਦੀ ਗੱਲ ਜਿੱਥੇ ਆ ਜਾਂਦੀ ਹੈ ਨਾ, ਉੱਥੇ ਇਹ ਚੀਜ਼ਾਂ ਹੋਣੀਆਂ ਵੀ ਨਹੀਂ ਚਾਹੀਦੀਆਂ, ਕਿਉਂਕਿ ਜਿਹੜਾ ਕੋਈ ਆਵਾਜ਼ ਦੀ ਗੱਲ ਕਰਦਾ, ਸਟਰੋਂਗ ਪਰਸਨੈਲਿਟੀ ਦੀ ਗੱਲ ਕਰਦਾ, ਕੋਈ ਵੀ ਹੋ ਸਕਦਾ, ਮੇਲ ਵੀ ਹੋ ਸਕਦਾ, ਫੀਮੇਲ ਵੀ ਹੋ ਸਕਦਾ। ਪਰ ਦੂਜੇ ਪਾਸੇ ਅਸੀਂ ਜਦੋਂ ਸਾਊਥ ਏਸ਼ੀਅਨਸ ਦੀ ਗੱਲ ਕਰਦੇ ਹਾਂ, ਅਸੀਂ ਸਾਡੀ ਕਮਿਊਨਿਟੀ ਦੀ ਹੀ ਗੱਲ ਕਰਦੇ ਹਾਂ। ਹੁਣ ਜਦੋਂ ਐਬਸਫੋਰਡ ਦੇ ਵਿੱਚ ਹੁਣ ਅੱਜ ਦੇ ਸਮੇਂ ਦੇ ਵਿੱਚ ਦੇਖੀਏ ਤਾਂ ਦੋ ਕਾਉਂਸਲਰ ਜਿਹੜੇ ਹੈਗੇ ਨੇ ਉਹ ਡਿਫਰੈਂਟ, ਜਿਵੇਂ ਪੰਜਾਬੀ ਲੈਂਗੁਏਜ ਸਪੀਕਰ ਜਿਹੜੇ ਉਹ ਕਹਿ ਸਕਦੇ ਹੈਗੇ ਆ। ਤੁਹਾਨੂੰ ਕੀ ਲੱਗਦਾ ਕਿ ਲੋਕ ਕਿਉਂ ਨਹੀਂ ਟਰਸਟ ਕਰਦੇ ਜ਼ਿਆਦਾ ਲੋਕਾਂ ਨੂੰ ਚੁਣਨ ਦੇ ਲਈ ਜਾਂ ਸਟੇਟ ਦੇ ਵਿੱਚ ਲਾਉਣ ਦੇ ਲਈ? ਕਿਉਂ ਜ਼ਿਆਦਾ ਲੋਕ ਨਹੀਂ? ਅਸੀਂ ਸਰੀ ਦੇ ਵਿੱਚ ਵੀ ਦੇਖਿਆ, ਇੱਕ ਜਿਹੜਾ ਕਾਉਂਸਲਰ ਆ ਉਹ ਪੰਜਾਬੀ ਬੋਲਦਾ ਹੈ, ਜਾਂ ਅਸੀਂ ਪੰਜਾਬੀ ਸਪੀਕਰ ਬੋਲ ਸਕਦੇ ਹਾਂ, ਜਾਂ ਮਲਟੀਲਿੰਗੁਅਲ ਬੋਲ ਸਕਦੇ ਹਾਂ, ਜਾਂ ਹਿੰਦੀ ਅੰਡਰਸਟੈਂਡ ਕਰਨ ਵਾਲੇ ਹੋ ਸਕਦੇ ਆ। ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਲੋਕ ਵੀ ਟਰਸਟ ਕਰਨ ਤੋਂ ਡਰਦੇ ਆ? Because the candidate is South Asian? For sure. Yeah, I don't, again, I haven't encountered that, so I don't feel that that's the case. I mean, ask me again on October 16th. I will ask what you I think for sure. about that. I might have a very different opinion. Yes, ਕਿਉਂਕਿ ਟਾਈਮ ਬਹੁਤ ਹੈਗਾ ਤੁਹਾਡੇ ਕੋਲ, ਤੁਸੀਂ ਬਹੁਤ ਪਹਿਲਾਂ ਤੁਸੀਂ ਰਨ ਕੀਤਾ, ਤੁਹਾਡੇ ਕੋਲ ਟਾਈਮ ਵੀ ਹੈ ਹੁਣ ਕਿ ਤੁਸੀਂ ਲੋਕਾਂ ਨਾਲ ਟਾਈਮ ਸਪੈਂਡ ਕਰੋ। ਇਹ ਵੀ ਟਾਈਮ ਹੈਗਾ ਕਿ ਲੋਕਾਂ ਦੇ ਇਸ਼ੂਜ਼ ਸੁਣੋ, ਕਿਉਂਕਿ ਮਾਈਟ ਵੀ ਲੋਕਾਂ ਦੇ ਡਿਫਰੈਂਟ ਹੋ ਸਕਦੇ ਆ, ਸਾਡੇ ਕੋਲ ਜਿਹੜੇ ਇਸ਼ੂਜ਼ ਆਉਂਦੇ ਨੇ ਉਹ ਡਿਫਰੈਂਟ ਹੋ ਸਕਦੇ ਨੇ। ਸਮਟਾਈਮਸ ਲੋਕਾਂ ਨੂੰ ਇਹ ਵੀ ਐਡੂਕੇਟ ਕਰਨ ਦੀ ਲੋੜ ਹੈ ਕਿ ਇਹ ਜੀ ਪ੍ਰੋਵਿੰਸ਼ੀਅਲ ਇਸ਼ੂ ਆ, ਇਹ ਮਿਊਨਿਸਪਲ ਇਸ਼ੂ ਆ, ਤੁਸੀਂ ਇਹ ਲੈ ਕੇ ਆਓ ਸਾਡੇ ਕੋਲ, ਤਾਂ ਫਿਰ ਅਸੀਂ ਐਡਰੈਸ ਇਹ ਇਸ਼ੂ ਜਿਹੜਾ ਉਹ ਕਰ ਸਕਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਉਹ ਤੁਹਾਡੇ ਵੇ ਦੇ ਵਿੱਚ ਆਉਣ
ਆਉਣ ਵਾਲੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਮੇਬੀ ਆਫਟਰ ਮੰਥ ਔਰ ਸੋ ਵਿਲ ਸਿਟ ਡਾਊਨ ਅਗੇਨ ਐਂਡ ਵਿਲ ਟਾਕ ਅਬਾਊਟ ਦ ਇਸ਼ੂਜ਼ ਅਗੇਨ ਪਰ ਅੱਜ ਦੇ ਲਈ ਤਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਗੁੱਡ ਲੱਕ ਗੋ ਫॉर ਇਟ ਤੁਸੀਂ ਅੱਗੇ ਜਾਓ ਅੱਗੇ ਆਓ ਕਮਿਊਨਿਟੀ ਨੂੰ ਅੱਗੇ ਲੈ ਕੇ ਆਓ ਨਾਮ ਨੂੰ ਅੱਗੇ ਲੈ ਕੇ ਆਓ ਤੇ ਆਪਣਾ ਜਿਹੜਾ ਐਕਸਪੀਰੀਅੰਸ ਹੈ ਉਹਦਾ ਬਹੁਤ ਵਧੀਆ ਜਿਹੜਾ ਫਾਇਦਾ ਲਓ ਉਹਨੂੰ ਵੈਲਿਊ ਕਰੋ ਕਿ ਤੁਸੀਂ 15-20 ਸਾਲ ਲੋਕਾਂ ਦੇ ਲਈ ਕੰਮ ਕੀਤਾ ਤੇ ਅੱਗੇ ਵੀ ਲੋਕਾਂ ਦੇ ਲਈ ਕੰਮ ਕਰੋਗੇ ਮੈਸੇਜ ਕੀ ਹੈ ਜੀ ਲੋਕਾਂ ਦੇ ਲਈ The message is educate yourself and get out and vote. Please vote. I would prefer if you vote for me, but vote in general. Please vote. Vote. Thank you so much and good luck. Thank you very much. So ਇਸੀ ਮੇਰੇ ਨਾਲ ਭਾਰਤੀ ਸੰਧੂ ਜਿਨ੍ਹਾਂ ਨੇ ਕਿਹਾ ਕਿ ਵੋਟ ਜ਼ਰੂਰ ਕਰਨੀ ਚਾਹੀਦੀ ਹੈ ਐਕਸਪੀਰੀਅੰਸ ਦੇਖੋ ਕੈਂਡੀਡੇਟ ਦਾ ਕਿਉਂਕਿ ਅੱਗੇ ਵੋਟਾਂ ਆਉਣ ਵਾਲੀਆਂ ਨੇ ਮੈਨੂੰ ਪਤਾ ਤੁਸੀਂ ਕਹਿੰਦੇ ਅਕਤੂਬਰ ਬਹੁਤ ਦੂਰ ਆ ਜਾਏ 15 ਤਰੀਕ ਨੂੰ ਵੋਟਾਂ ਹੈਗੀਆਂ ਨੇ ਪਰ ਟਾਈਮ ਛੇਤੀ ਲੰਘ ਰਿਹਾ ਐਡੂਕੇਟ ਕਰੋ ਆਪਣੇ ਐਲਡਰਸ ਨੂੰ ਐਡੂਕੇਟ ਕਰੋ ਆਪਣੀ ਯੰਗ ਜਨਰੇਸ਼ਨ ਨੂੰ ਵੋਟਾਂ ਦੇ ਵਿੱਚ ਇੰਟਰਸਟ ਲਓ ਦੇਖੋ ਇਸ਼ੂਜ਼ ਕੀ ਨੇ ਪਰਸਨ ਨੂੰ ਦੇਖੋ ਕਿ ਰਨ ਕੌਣ ਕਰ ਰਿਹਾ ਕੀ ਤੁਹਾਡੇ ਲਈ ਸਟਰੋਂਗ ਵੌਇਸ ਹੋ ਸਕਦਾ ਜੇ ਹੋ ਸਕਦਾ ਤਾਂ ਉਹਨੂੰ ਵੋਟ ਜ਼ਰੂਰ ਕਰੋ ਇਨਫੋਰਮੇਸ਼ਨ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ